यस गुड मॉर्निंग नाइन्थ बी कहानी है बच्चे थोड़ी वनगी बुक के विच ठीक है। बस कंडक्टर कहानीकार है दिलीप कौर टिवाणा ठीक है। दिलीप कौर टिवाणा ये बहुत ज़्यादा फेमस कहानीकार है ठीक है। जिस तरह अमृता प्रीतम है, अमृता प्रीतम ने ज़्यादातर जड़ियाँ हैं वो कवितावान रचियां हैं, नो डाउट उन्हें स्वै जीवनी नॉवल वगैरह भी रचे ने, पर सब तो ज़्यादा प्रसिद्धि उन्होंने कि हासिल की सी कवितावान के खेत्र में ठीक है। सो दिलीप कौर टिवाणा ने अपनी प्रसिद्धि जड़ी है वह कहानियों विचों की हासिल की ठीक है। सो ये बहुत प्रसिद्ध कहानीकार हुए हैं राइट। ये अगो आप पहला लेखक बारे जानकारी ले लीए ठीक है। सो तुसी नाल ही नाल इनू अपनी फेयर कॉपी ते वन वर्ड क्वेश्चंस की तरह इनू लिख लो ठीक है। नाल ही नाल आपां इनू कर लैने हां ओके। पहला ते जन्म, सो टेक आउट योर फेयर नोटबुक्स एवरीवन, कि दिलीप कौर टिवाणा दा जन्म 4 मई 1935 ईस्वी नूं पिंड रब्बों विखे माता चंद कौर दी कुखों अते पिता श्री काका सिंह दे ग्रह विखे होया। ग्रह मतलब घर ठीक है। सो फर्स्ट क्वेश्चन जन्म ठीक है 4 मई 1935 ठीक है होया कित्थे। नाल ही तुसी इनू कॉन्टिन्यू कर लो पिंड रब्बो बिंदी है नाल ठीक है पिंड रब्बो। देन सेकंड पॉइंट बना लो माता पिता ठीक है माता चंद कौर ते पिता काका सिंह ठीक है। छोटी उम्र ही इन्हां दी भूआ इन्हां नूं पटियाले लै गई या इन तुसी क्वेश्चन दी फॉर्म च लिख लो कि छोटी उम्र विच ही यह किस नाल किथे गए ठीक है। छोटी उम्र विच यह किस नाल ते किथे गए अपनी भूआ दे नाल पटियाले या इन्हां दी भूआ इन्हां नूं किथे लै गई पटियाला ठीक है। नेनगो दी इन्हां दी पढ़ाई नेक्स्ट पॉइंट पढ़ाई या विद्या इन्हां ने 1955 ईस्वी विच एमए पास की ठीक है। 1955 विच इन्हां ने की किया एमए सरकारी कॉलेज धर्मशाला विखे लैक्चरार की नौकरी करन तो बाद 1963 ईस्वी विच पंजाब यूनिवर्सिटी पटियाला दे पंजाबी विभाग विच बतौर लैक्चरार रीडर प्रोफेसर अते डीन दियां सेवावां निभा के इत्थों ही सेवा मुक्त होए ठीक है। तो इन्हां ने उत्थों ही रिटायरमेंट लै ली सी। इन्हां ने की किया है लैक्चरार ने यह रीडर सी प्रोफेसर सी ते डीन दी इन्हां ने पोस्ट भी संभाली सी ते बाद विच ही रिटायर हो गए सन। अजकल यह पंजाबी यूनिवर्सिटी पटियाला दे लाइफ फैलो हैं ठीक है। फैलो मतलब साथी उहदे विच कोई पोस्ट होएगी लाइफ फैलो वह पंजाबी यूनिवर्सिटी पटियाला विखे हैं ठीक है। सो मतलब एट प्रेजेंट भी ये हैं ठीक है। सो विद्या या पढ़ाई तो बाद विच तुसी नेक्स्ट पॉइंट बना सकते हो किता या काम ठीक है। किता इन्हां दा वो तुसी सारा लिखना है सरकारी कॉलेज धर्मशाला विखे लैक्चरार की नौकरी की इन्होंने ठीक है। लैक्चरार रहे किथे रहे वो भी तुसी लिखना है धर्मशाला। दैन इन्होंने फिर 1963 ईस्वी विच पंजाबी यूनिवर्सिटी पटियाला दे विभाग विच दैन उत्थे भी यह लैक्चरार रहे फिर रीडर डीन ठीक है प्रोफेसर दैन अजकल ये भी किता विच ही आ जाएगा। अजकल की है हन
ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਲਾਈਵ ਫੈਲੋ ਹਨ। ਠੀਕ ਹੈ, ਸਾਰਾ ਤੁਸੀਂ ਕਿੱਤੇ ਵਿੱਚ ਲਿਖਣਾ ਹੈ। ਓਕੇ, ਦੈਨ ਨੈਕਸਟ ਇਹਨਾਂ ਦਾ ਪੁਆਇੰਟ ਬਣ ਜਾਏਗਾ ਰਚਨਾਵਾਂ। ਰਚਨਾਵਾਂ, ਦਲੀਪ ਕੌਰ ਨੇ ਆਪਣਾ ਸਾਹਿਤਿਕ ਜੀਵਨ, ਮਤਲਬ ਜਿਹੜਾ ਇਹਨਾਂ ਦਾ ਲਿਟਰੇਚਰ ਦੇ ਨਾਲ ਸੰਬੰਧਿਤ ਜੀਵਨ ਸੀ, ਇਹਨਾਂ ਨੇ ਕਹਾਣੀਆਂ ਲਿਖਣੀਆਂ ਸ਼ੁਰੂ ਕੀਤੀਆਂ ਕਦੋਂ, ਕਿੰਨੀ ਉਮਰ ਸੀ ਉਦੋਂ ਇਹਨਾਂ ਦੀ? 21 ਸਾਲ ਦੀ ਉਮਰ ਵਿੱਚ ਇਹਨਾਂ ਨੇ ਕਹਾਣੀਆਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ ਸਨ। ਠੀਕ ਹੈ, 21 ਸਾਲ। ਦੈਨ ਇਹਨਾਂ ਦਾ ਪਹਿਲਾ ਕਹਾਣੀ ਸੰਗ੍ਰਹਿ ਪੁੱਛਿਆ ਜਾ ਸਕਦਾ ਹੈ ਤੁਹਾਨੂੰ ਵਨ ਮਾਰਕਸ ਦੇ ਵਿੱਚ, ਰਚਨਾਵਾਂ ਦੇ ਵਿੱਚ ਪਹਿਲਾ ਕਹਾਣੀ ਸੰਗ੍ਰਹਿ ਕਿਹੜਾ ਸੀ? ਪ੍ਰਬਲ ਬਹਿਣ। ਪ੍ਰਬਲ ਬਹਿਣ, ਠੀਕ ਹੈ, ਇਹ ਸਭ ਤੋਂ ਪਹਿਲਾ ਕਹਾਣੀ ਸੰਗ੍ਰਹਿ ਹੈ। ਉਸ ਤੋਂ ਬਾਅਦ ਵਿੱਚ ਇਹਨਾਂ ਦੇ ਕਹਾਣੀ ਸੰਗ੍ਰਹਿ ਛਪੇ ਜਿਸ ਤਰ੍ਹਾਂ ਤਰਾਟਾਂ, ਇਹਨਾਂ ਦੇ ਨਾਮ ਲਿਖ ਲਓ ਤਰਾਟਾਂ, ਸਾਧਨਾ, ਵੇਦਨਾ, ਤਰਾਟਾ, ਸਾਧਨਾ, ਵੇਦਨਾ, ਵੈਰਾਗੀ ਨੈਣ, ਵੈਰਾਗੀ ਨੈਣ, ਤੂੰ ਭਰੀ ਹੁੰਗਾਰਾ, ਰਾਈਟ, ਇਹਨਾਂ ਦੇ ਕੀ ਹਨ? ਕਹਾਣੀ ਸੰਗ੍ਰਹਿ ਛਪ ਚੁੱਕੇ ਹਨ। ਠੀਕ ਹੈ, ਇਸ ਤੋਂ ਇਲਾਵਾ ਇਹਨੂੰ ਰਚਨਾਵਾਂ ਦੇ ਵਿੱਚ ਹੀ ਲਿਖ ਲੈਣਾ ਹੈ। ਇਸ ਤੋਂ ਇਲਾਵਾ ਇਹਨਾਂ ਨੇ ਨਾਵਲ, ਸਵੈ ਜੀਵਨੀ ਅਤੇ ਸਾਹਿਤਕ ਜੀਵਨੀਆਂ ਵੀ ਲਿਖੀਆਂ। ਠੀਕ ਹੈ, ਰਚਨਾਵਾਂ ਦੇ ਵਿੱਚ ਹੀ ਆ ਜਾਏਗਾ ਨਾਵਲ, ਸਵੈ ਜੀਵਨੀ ਅਤੇ ਸਾਹਿਤਕ ਜੀਵਨੀਆਂ, ਇਹ ਵੀ ਇਹਨਾਂ ਨੇ ਰਚੀਆਂ ਸਨ। ਠੀਕ ਹੈ, ਦੈਨ ਨੈਕਸਟ ਪੁਆਇੰਟ ਬਣ ਜਾਏਗਾ ਸਨਮਾਨ। ਨੈਕਸਟ ਪੁਆਇੰਟ ਸਨਮਾਨ। ਸਨਮਾਨਿਤ ਕਿੱਦਾਂ ਕਿੱਦਾਂ ਕੀਤਾ ਗਿਆ ਇਹਨਾਂ ਨੂੰ? ਵੇਟ ਰਮਨੀਕ, ਯੈਸ ਮੈਮ, ਆਪਣੇ ਰਚਨਾਵਾਂ ਮੈਂ ਸੈਕਿੰਡ ਕਿਆ ਲਿਖਾ ਹੈ? ਤਰਾਟਾ, ਟੈਂਕਾ ਹੈ ਉਹ। ਠੀਕ ਹੈ, ਤਰਾਟਾ, ਸਾਧਨਾ, ਵੇਦਨਾ, ਵੈਰਾਗੀ ਨੈਣ, ਤੂੰ ਭਰੀ ਹੁੰਗਾਰਾ। ਪ੍ਰਬਲ ਬਹਿਣ ਦੇ ਵਿੱਚ ਲਿਖ ਲਓ ਇਹਨਾਂ ਦੀ ਪਹਿਲੀ ਰਚਨਾ, ਜੋ ਕਿ ਇਹਨਾਂ ਨੇ 21 ਸਾਲ ਦੀ ਉਮਰ ਵਿੱਚ ਲਿਖੀ ਸੀ। ਠੀਕ ਹੈ, ਓਕੇ, ਡਨ। ਨੈਕਸਟ ਸਨਮਾਨ, ਭਾਰਤ ਸਰਕਾਰ ਵੱਲੋਂ ਇਹਨਾਂ ਨੂੰ ਪਦਮ ਸ਼੍ਰੀ ਅਵਾਰਡ ਕਿਹੜਾ ਮਿਲਿਆ? ਪਦਮ ਸ਼੍ਰੀ ਜਿਹੜਾ ਕਿਹਨੇ ਦਿੱਤਾ ਸੀ? ਭਾਰਤ ਸਰਕਾਰ ਨੇ। ਅਤੇ ਪੰਜਾਬ ਸਰਕਾਰ ਵੱਲੋਂ ਪੰਜਾਬੀ ਸਾਹਿਤ ਰਤਨ, ਪੰਜਾਬੀ ਸਾਹਿਤ ਰਤਨ, ਇਹ ਭਾਰਤ ਨੇ ਦਿੱਤਾ ਸੀ ਤੇ ਇਹ ਪੰਜਾਬ ਸਰਕਾਰ ਨੇ ਦਿੱਤਾ ਸੀ। ਠੀਕ ਹੈ, ਦੇਸਾਂ ਵਿਦੇਸਾਂ ਵਿੱਚੋਂ ਵੀ ਇਹਨਾਂ ਨੂੰ ਕਾਫੀ ਜ਼ਿਆਦਾ ਸਨਮਾਨ ਮਿਲੇ ਸਨ। ਠੀਕ, ਡਾਕਟਰ ਦਲੀਪ ਕੌਰ ਟਿਵਾਣਾ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਦੇ ਪ੍ਰਧਾਨ ਵੀ ਰਹੇ। ਇਹਨਾਂ ਦੀਆਂ ਬਹੁਤ ਸਾਰੀਆਂ ਪੁਸਤਕਾਂ ਹੋਰ ਭਾਸ਼ਾਵਾਂ ਵਿੱਚ ਅਨੁਵਾਦ ਹੋ ਚੁੱਕੀਆਂ ਹਨ। ਚਾਹੇ ਤੁਸੀਂ ਰਚਨਾਵਾਂ ਵਿੱਚ ਵੀ ਲਿਖ ਸਕਦੇ ਹੋ ਇਹਦੇ ਵਿੱਚ ਹੀ, ਕਿ ਇਹਨਾਂ ਦੀਆਂ ਜਿੰਨੀਆਂ ਬਾਕੀ ਭਾਸ਼ਾਵਾਂ ਹਨ, ਇਹਨਾਂ ਦੀਆਂ ਬਾਕੀ ਰਚਨਾਵਾਂ ਹਨ ਉਹ ਹੋਰ ਭਾਸ਼ਾਵਾਂ ਵਿੱਚ ਵੀ ਅਨੁਵਾਦਿਤ ਹੋ ਚੁੱਕੀਆਂ ਹਨ, ਮਤਲਬ ਉਹਨਾਂ ਨੂੰ ਟਰਾਂਸਲੇਟ ਕੀਤਾ ਜਾ ਚੁੱਕਾ ਹੈ, ਜਿਹੜੀਆਂ ਇਹਨਾਂ ਦੀਆਂ ਪ੍ਰਸਿੱਧ ਕਿਤਾਬਾਂ ਹਨ। ਠੀਕ ਹੈ, ਸੋ ਨੈਕਸਟ ਹੈ ਸਟੋਰੀ, ਬੱਸ ਕੰਡਕਟਰ, ਸਾਡਾ ਲਾਸਟ ਚੈਪਟਰ। ਠੀਕ ਹੈ, ਸੋ ਹੁਣ ਦੇਖੋ ਇਸ ਕਹਾਣੀ ਦੇ ਵਿੱਚ ਕੀ ਕਿਹਾ ਗਿਆ ਹੈ। ਇੱਕ ਬੱਸ ਕੰਡਕਟਰ ਦੀ ਤੇ ਇੱਕ ਲੇਡੀ ਡਾਕਟਰ ਦੀ ਉਹਨਾਂ ਨੇ ਸਟੋਰੀ ਨੂੰ ਬਿਆਨ ਕੀਤਾ ਹੈ। ਠੀਕ ਹੈ, ਬੱਸ ਕੰਡਕਟਰ ਸਮਝਦੇ ਹੋ ਕੌਣ ਹੁੰਦਾ ਹੈ? ਕੌਣ ਹੁੰਦਾ ਹੈ ਬੱਸ ਕੰਡਕਟਰ? ਹੁੰਦਾ ਕੌਣ ਹੈ? ਜਿਹੜਾ ਕੀ ਕਰਦਾ ਹੈ ਬੱਸ ਦੇ ਵਿੱਚੋਂ ਦੀ
ਟਿਕਟਾਂ ਕੱਟਣ ਦਾ ਕੰਮ ਕਰਦਾ ਹੈ। ਠੀਕ ਹੈ, ਇੱਕ ਤਾਂ ਡਰਾਈਵਰ ਹੁੰਦਾ ਹੈ, ਬੱਸ ਚਾਲਕ, ਇੱਕ ਹੁੰਦਾ ਬੱਸ ਕੰਡਕਟਰ, ਜੋ ਜਿੰਨੇ ਵੀ ਪੈਸੰਜਰਸ ਬੈਠੇ ਹੁੰਦੇ ਨੇ ਉਹਨਾਂ ਦੀਆਂ ਟਿਕਟਾਂ ਵਗੈਰਾ ਕੱਟਣ ਦਾ ਕੰਮ ਕਰਦਾ, ਉਹਨੂੰ ਆਪਾਂ ਬੋਲਦੇ ਬੱਸ ਕੰਡਕਟਰ। ਸੋ ਇਹਦੇ ਵਿੱਚ ਬੱਸ ਕੰਡਕਟਰ ਹੈ, ਉਹਦਾ ਨਾਮ ਹੈ ਜੀਤ। ਠੀਕ ਹੈ, ਕਰੈਕਟਰਸ ਤੁਹਾਨੂੰ ਪਤਾ ਹੋਣੇ ਚਾਹੀਦੇ ਨੇ। ਇਹ ਹੈ ਬੱਸ ਕੰਡਕਟਰ। ਠੀਕ ਹੈ, ਇੱਕ ਲੇਡੀ ਡਾਕਟਰ ਹੈ, ਉਹਦਾ ਨਾਮ ਹੈ ਪਾਲੀ। ਠੀਕ, ਹੁਣ ਜਿਹੜੀ ਪਾਲੀ ਹੈ ਉਹ ਕੀ ਕਰਦੀ ਹੈ ਕਿ ਉਹਦੀ ਬਦਲੀ ਜਿਹੜੀ ਹੈ ਉਹ ਨਾਭੇ ਤੋਂ ਪਟਿਆਲੇ ਦੀ ਹੋ ਗਈ ਹੈ। ਠੀਕ ਹੈ, ਤੇ ਉਹ ਰੋਜ਼ ਬੱਸ ਵਿੱਚ ਸਫ਼ਰ ਕਰਦੀ ਹੈ, ਤੇ ਜਿਹੜਾ ਬੱਸ ਵਿੱਚ ਉਹ ਜਾਂਦੀ ਹੈ ਉਸ ਬੱਸ ਦਾ ਕੰਡਕਟਰ ਹੈ ਜੀਤ। ਠੀਕ ਹੈ, ਇਹ ਨਾ ਇੱਕ ਮਨੋਵਿਗਿਆਨਿਕ ਕਹਾਣੀ ਹੈ, ਸਾਈਕੋਲੋਜੀਕਲ। ਠੀਕ ਹੈ, ਮਨੋਵਿਗਿਆਨਿਕ ਕਹਾਣੀ ਹੈ। ਜਿਸ ਤਰ੍ਹਾਂ ਕਈ ਕਹਾਣੀਆਂ ਹੁੰਦੀਆਂ ਸੁਖਾਂਤਕ, ਕਈ ਹੁੰਦੀਆਂ ਦੁਖਾਂਤਕ। ਠੀਕ ਹੈ, ਸੋ ਇਹ ਮਨੋਵਿਗਿਆਨਿਕ ਹੈ। ਇਹਦੇ ਵਿੱਚ ਮਨੋਵਿਗਿਆਨਿਕ ਦਾ ਮਤਲਬ ਹੈ ਕਿ ਮਨ ਦੇ ਉਹਨਾਂ ਨੇ ਵਿਚਾਰਾਂ ਨੂੰ ਪੇਸ਼ ਕੀਤਾ ਹੈ ਕਿ ਜੀਤ ਬੱਸ ਕੰਡਕਟਰ ਪਾਲੀ ਨੂੰ ਦੇਖ ਕੇ ਉਹਦੇ ਮਨ ਵਿੱਚ ਕਿਹੜੇ ਵਿਚਾਰ ਆਉਂਦੇ ਨੇ, ਉਹਨਾਂ ਨੂੰ ਇਸ ਵਿੱਚ ਬਿਆਨ ਕੀਤਾ ਹੋਇਆ ਹੈ। ਠੀਕ ਹੈ, ਹੁਣ ਜਿਹੜਾ ਜੀਤ ਹੈ ਉਹਦੀ ਇੱਕ ਭੈਣ ਹੁੰਦੀ ਹੈ, ਉਹ ਦੰਗਿਆਂ ਦੇ ਵਿੱਚ ਜਦੋਂ 1947 ਦੇ ਦੰਗੇ ਹੋਏ ਸੀ ਉਹਦੇ ਵਿੱਚ ਮਰ ਜਾਂਦੀ ਹੈ। ਉਹ ਵੀ ਡਾਕਟਰੀ MBBS ਦੀ ਸਟੱਡੀ ਕਰ ਰਹੀ ਹੁੰਦੀ ਹੈ, ਪਰ ਉਹਨੂੰ ਨਾ ਜਦੋਂ ਪਾਲੀ ਉਹਦੀ ਬੱਸ ਵਿੱਚ ਬੈਠਦੀ ਹੈ ਤਾਂ ਹਮੇਸ਼ਾ ਉਹਨੂੰ ਦੇਖ ਕੇ ਉਹਨੂੰ ਆਪਣੀ ਭੈਣ ਦੀ ਯਾਦ ਆਉਂਦੀ ਹੈ। ਠੀਕ ਹੈ, ਉਹਨੂੰ ਹਮੇਸ਼ਾ ਚੰਗੀ ਤਰ੍ਹਾਂ ਨਾਲ ਟ੍ਰੀਟ ਕਰਦਾ ਹੈ। ਪਾਲੀ ਨੂੰ ਵੀ ਲੱਗਦਾ ਹੈ ਕਿ ਉਹ ਜਿਹੜਾ ਬੱਸ ਦਾ ਕੰਡਕਟਰ ਹੈ ਜੀਤ ਉਹ ਬਹੁਤ ਸਾਊ ਹੈ, ਬਹੁਤ ਵਧੀਆ ਹੈ। ਸੋ ਜੀਤ ਹੈ ਉਹ ਪਾਲੀ ਦੀ ਹਰ ਤਰ੍ਹਾਂ ਦੇ ਨਾਲ, ਜਿੰਨੀ ਦੇਰ ਤੱਕ ਉਹ ਬੱਸ ਵਿੱਚ ਸਫ਼ਰ ਕਰ ਰਹੀ ਹੈ ਹਰ ਤਰ੍ਹਾਂ ਦੇ ਨਾਲ ਉਹਦੀ ਕੇਅਰ ਕਰਦਾ ਹੈ। ਕਈ ਵਾਰੀ ਉਹਦੇ ਕੋਲ ਟਿਕਟਾਂ ਦੇ ਪੈਸੇ ਨਹੀਂ ਵੀ ਲੈਂਦਾ, ਕਈ ਵਾਰੀ ਉਹਦੇ ਕੋਲ ਚੇਂਜ ਨਹੀਂ ਹੁੰਦੀ ਤਾਂ ਉਹ ਕਹਿ ਰਹਿੰਦਾ ਕਿ ਰਹਿਣ ਦੇ ਤੂੰ ਮੈਨੂੰ ਫੇਰ ਦੇ ਦੀ। ਠੀਕ ਹੈ, ਸੋ ਕਿਤੇ ਨਾ ਕਿਤੇ ਉਹਨੂੰ ਇੱਦਾਂ ਲੱਗਦਾ ਸੀ ਕਿ ਉਹ ਮੇਰੀ ਭੈਣ ਹੀ ਹੈ। ਐਂਡ 'ਤੇ ਫਿਰ ਜਦੋਂ ਉਹਦੇ ਕੋਲ ਟਿਕਟਾਂ ਦੇ ਪੈਸੇ ਨਹੀਂ ਲੈਂਦਾ ਤਾਂ ਪਾਲੀ ਖਿੱਝ ਜਾਂਦੀ, ਉਹਨੂੰ ਲੱਗਦਾ ਹੈ ਕਿ ਪਤਾ ਨਹੀਂ ਕਿੱਦਾਂ ਦਾ ਬੰਦਾ ਹੈ, ਮੈਨੂੰ ਵੀ ਗਲਤ ਕੰਮਾਂ ਵਿੱਚ ਫਸਾ ਰਿਹਾ ਹੈ ਕਿ ਮੇਰੇ ਕੋਲ ਵੀ ਟਿਕਟ ਦੇ ਪੈਸੇ ਨਹੀਂ ਲੈਂਦਾ। ਠੀਕ ਹੈ, ਅਤੇ ਫਿਰ ਐਂਡ ਵਿੱਚ ਜੀਤ ਪਾਲੀ ਨੂੰ ਦੱਸਦਾ ਹੈ ਕਿ ਮੇਰੀ ਤੂੰ ਮੇਰੀਆਂ ਭੈਣਾਂ ਵਰਗੀ ਹੈ, ਮੈਂ ਤੇਰੇ ਵਿੱਚ ਆਪਣੀ ਭੈਣ ਨੂੰ ਦੇਖਦਾ ਹਾਂ। ਰਾਈਟ, ਸੋ ਇਹ ਇੱਕ ਮਨੋਵਿਗਿਆਨਿਕ ਕਹਾਣੀ ਹੈ, ਮਨ ਦੇ ਭਾਵਾਂ ਨੂੰ ਵਿਚਾਰ ਕੀਤਾ ਬਿਆਨ ਕੀਤਾ ਹੋਇਆ ਹੈ। ਠੀਕ ਹੈ, ਸੋ ਦੇਖੋ ਸਟੋਰੀ, ਲੇਡੀ ਡਾਕਟਰ ਪਾਲੀ ਦੀ ਬਦਲੀ ਨਾਭੇ ਤੋਂ ਪਟਿਆਲੇ ਦੀ ਹੋ ਗਈ। ਠੀਕ ਹੈ, ਹੁਣ ਉਹਦੀ ਬਦਲੀ ਕਿੱਥੋਂ ਦੀ ਹੋ ਗਈ, ਨਾਭੇ ਤੋਂ ਪਟਿਆਲੇ ਦੀ। ਅੰਡਰਲਾਈਨ ਕਰੀ ਜਾਇਓ 1 marks ਲਈ। ਘਰ ਵਾਲੇ ਕੋਸ਼ਿਸ਼ ਕਰ ਰਹੇ ਸਨ ਕਿ ਬਦਲੀ ਰੁਕਵਾ ਲਈ ਜਾਵੇ, ਜਿਸ ਕਰਕੇ ਉਹ ਪਟਿਆਲੇ ਮਕਾਨ ਲੈ ਕੇ ਰਹਿਣ ਦੀ ਥਾਂ ਵੱਡੇ ਡਾਕਟਰ ਤੋਂ ਇਜਾਜ਼ਤ ਲੈ ਕੇ ਹਰ ਰੋਜ਼ ਬੱਸ ਤੇ ਸਵੇਰੇ ਨਾਭੇ ਤੋਂ ਚਲੀ ਜਾਂਦੀ ਤੇ ਆਥਣ ਨੂੰ ਪਰਤ ਆਉਂਦੀ। ਆਥਣ ਮਤਲਬ ਸ਼ਾਮ। ਠੀਕ ਹੈ, ਉਹਦੀ ਬਦਲੀ ਹੋ ਗਈ ਸੀ ਨਾਭੇ ਤੋਂ ਪਟਿਆਲੇ ਦੀ। ਉਹਦੇ ਘਰ ਦੇ ਕੋਸ਼ਿਸ਼ ਕਰ ਰਹੇ ਸਨ ਕਿ ਉਹ ਬਦਲੀ ਰੁਕਵਾ ਲਈ ਜਾਵੇ ਤਾਂ ਕਿ ਉਹ ਪਟਿਆਲੇ ਵਿੱਚ ਹੀ ਘਰ ਲੈ ਲਵੇ। ਠੀਕ ਹੈ, ਪਰ ਜਿੰਨੀ ਦੇਰ ਤੱਕ ਉਹਨੂੰ ਘਰ ਨਹੀਂ ਸੀ ਮਿਲਦਾ ਉਹਨੂੰ ਰੋਜ਼ ਬੱਸ ਤੇ ਜਾਣਾ ਪੈਂਦਾ ਸੀ। ਬੱਸਾਂ ਦੀ ਖੜਖੜ, ਗਰਮੀ, ਪਸੀਨਾ, ਭੀੜ ਤੇ ਕੰਡਕਟਰ ਦੀਆਂ ਬੇਹੂਦਾ ਹਰਕਤਾਂ, ਅਸੱਭਿਆ ਬੋਲਾਂ ਤੋਂ ਉਹਦਾ ਡਾਢਾ ਜੀ ਕਾਲਾ ਪੈਂਦਾ। ਪਰ ਕੁਝ ਦਿਨਾਂ ਦੀ ਹੀ ਤੇ ਗੱਲ ਹੈ, ਸੋਚ ਕੇ ਉਹ ਸਭ ਕੁਝ ਜਰ ਲੈਂਦੀ। ਕਿ ਪਤੇ ਤੁਹਾਨੂੰ ਕਈ ਵਾਰੀ ਬੱਸਾਂ ਦੇ ਵਿੱਚ ਇਸ ਤਰ੍ਹਾਂ ਦੇ ਪੈਸੰਜਰ ਚੜ੍ਹ ਜਾਂਦੇ ਨੇ। ਠੀਕ ਹੈ, ਜਿਹੜੇ ਕਿ ਸਹੀ ਤਰ੍ਹਾਂ ਨਾਲ ਟ੍ਰੀਟ ਨਹੀਂ ਕਰਦੇ, ਉਹਨੂੰ ਹਮੇਸ਼ਾ ਡਰ ਲੱਗਾ ਰਹਿੰਦਾ ਸੀ। ਕਿਉਂਕਿ ਇੱਕ ਦੋ ਦਿਨ ਦਾ ਸਫ਼ਰ ਤਾਂ ਠੀਕ ਹੈ, ਪਰ ਡੇਲੀ ਦਾ ਜਦੋਂ ਸਫ਼ਰ ਕੀਤਾ ਜਾਵੇ ਤਾਂ ਫਿਰ ਥੋੜਾ ਜਿਹਾ ਬੰਦਾ ਘਬਰਾ ਜਾਂਦਾ ਹੈ। ਠੀਕ ਹੈ, ਜਿਸ ਦਿਨ ਜੀਤ ਦੀ ਉਸ ਬੱਸ ਤੇ ਡਿਊਟੀ ਹੁੰਦੀ ਉਹ ਥੋੜੀ ਸੌਖੀ ਰਹਿੰਦੀ, ਕਿਉਂਕਿ ਉਸ ਬੱਸ ਦਾ ਕੰਡਕਟਰ ਬੜਾ ਸਾਊ ਦਿਸਦਾ ਸੀ। ਸਾਊ ਮਤਲਬ ਬੜਾ ਸ਼ਰੀਫ ਜਿਹਾ ਦਿਸਦਾ ਸੀ। ਸੋ ਡਾਕਟਰ ਬੱਸ ਕੰਡਕਟਰ ਹੈ ਕੌਣ? ਜੀਤ। ਇਹ ਬੈਗ ਵਾਲੀ ਕੁੜੀ ਕਾਸੇ ਵਿੱਚ ਨੌਕਰ ਹੈ। ਕਾਸੇ ਮਤਲਬ ਕਿਹਦੇ ਵਿੱਚ ਇਹ ਨੌਕਰੀ ਕਰਦੀ ਹੈ। ਇੱਕ ਦਿਨ ਰੋਜ਼ਾਨਾ ਸਫ਼ਰ ਕਰਨ ਵਾਲੇ ਇੱਕ ਮੁਸਾਫਰ ਭਾਈ ਨੇ ਜੀਤ ਨੂੰ ਪੁੱਛਿਆ, ਆਹੋ ਜੀ ਡਾਕਟਰ ਨੀ ਹੈ, ਵੱਡੀ ਡਾਕਟਰ ਨੀ, ਆਉਂਦੇ ਨੇ ਪੂਰਾ 300 ਰੁਪਇਆ ਤਨਖਾਹ ਲੈਂਦੀ ਹੈ। ਠੀਕ ਹੈ, ਹੁਣ ਉਹਦੀ ਤਨਖਾਹ ਬਾਰੇ ਪੁੱਛਿਆ ਜਾ ਸਕਦਾ ਹੈ ਕਿ ਪਾਲੀ ਦੀ ਤਨਖਾਹ ਕਿੰਨੀ ਹੈ? 300 ਰੁਪਇਆ। ਜੀਤ ਨੇ ਟਿਕਟ ਫੜਾਉਂਦਿਆਂ ਹੌਲੀ ਜਿਹੇ ਦੱਸਿਆ, ਜੀ ਅੱਜ ਕੱਲ੍ਹ ਤਾਂ ਕੁੜੀਆਂ ਵੀ ਆਦਮੀਆਂ ਤੋਂ ਵੱਧ ਕਮਾਉਂਦੀਆਂ ਨੇ, ਤਦੇ ਤਾਂ ਆਦਮੀਆਂ ਦਾ ਰੋਬ ਨਹੀਂ ਰਿਹਾ। ਨਾਲ ਹੀ ਸੀਟ ਤੇ ਬੈਠੇ ਅਧਗੜ ਜਿਹੇ ਬੰਦੇ ਨੇ ਕਿਹਾ, ਮਤਲਬ ਥੋੜਾ ਜਿਹਾ ਓਲਡ ਏਜ ਦਾ, ਉਹ ਕਹਿੰਦਾ ਹੈ ਕਿ ਜੇ ਕੁੜੀਆਂ ਕਮਾਉਂਦੀਆਂ ਨੇ, ਵੱਧ ਕਮਾਉਂਦੀਆਂ ਨੇ, ਤਾਂ ਹੁਣ ਕੁੜੀਆਂ ਕਿਉਂਕਿ ਇੰਡੀਪੈਂਡੈਂਟ ਹੋ ਗਈਆਂ ਨੇ, ਇਸ ਲਈ ਉਹ ਬੰਦਿਆਂ ਨੂੰ ਪੁੱਛਦੀਆਂ ਨਹੀਂ ਹੈਗੀਆਂ। ਜੀ ਭਾਵੇਂ ਕਿੰਨਾ ਹੀ ਕਮਾਉਣ, ਘਰਾਣਿਆਂ ਦੀਆਂ ਕਾਹਨੂੰ ਆਦਮੀਆਂ ਸਾਹਮਣੇ ਅੱਖਾਂ ਚੁੱਕਦੀਆਂ ਨੇ,
ਤੇ ਆ ਕੁੜੀ ਡਾਕਟਰਨੀ ਮੈਂ ਕਈ ਵਾਰੀ ਪਟਿਆਲੇ ਜਾਂਦਾ ਰਹਿਣਾ ਵਾ ਦੇਖੀਏ ਸੌਰੀ ਤੇ ਜਾਣੀ ਮੂੰਹ ਵਿੱਚ ਬੋਲ ਨਹੀਂ ਮਤਲਬ ਕਿ ਉਹ ਬਿਲਕੁਲ ਵੀ ਨਹੀਂ ਬੋਲਦੀ ਪਾਲੀ ਬਹੁਤ ਉਹ ਵੀ ਸ਼ਰੀਫ ਹੈ ਪਾਲੀਵਾਲ ਤੱਕਦਿਆਂ ਸੀਟ ਤੇ ਬੈਠੇ ਇੱਕ ਸਰਦਾਰ ਨੇ ਆਖਿਆ ਯਾ ਰੱਬ ਸਾਡੀ ਵੀ ਕਿਸੇ ਠੀਕ ਹੈ ਫਿਕਰਾਂ ਵਿੱਚੋਂ ਹੀ ਰਹਿ ਗਿਆ ਜਦੋਂ ਟਿਕਟ ਫੜਾਉਂਦਿਆਂ ਗੁਲਾਬੀ ਜਿਹੇ ਕੁੜਤੇ ਵਾਲੇ ਧੇਲੇ ਦੇ ਸ਼ੌਕੀਨ ਵੱਲ ਜੀਤ ਨੇ ਘੂਰ ਕੇ ਤੱਕਿਆ ਤੇ ਆਖਿਆ ਕਿਉਂ ਬਈ ਓਏ ਜਾਣ ਦੀ ਹੈਸਲਾ ਲਾ ਦਿਆਂ ਹੁਣੇ ਪੁੰਜੇ ਪੁੰਜੇ ਮਤਲਬ ਥੱਲੇ ਕਿ ਉਹ ਕੋਈ ਗਲਤ ਕਮੈਂਟਿੰਗ ਕਰਨ ਲੱਗਾ ਸੀ ਪਰ ਜੀਤ ਨੂੰ ਉੱਤੇ ਗੁੱਸਾ ਚੜਿਆ ਤੇ ਉਹਨੇ ਉਹਨੂੰ ਘੂਰ ਕੇ ਦੇਖਿਆ ਗੁੱਸੇ ਦੇ ਨਾਲ ਦੇਖਿਆ ਮੈਂ ਤਾਂ ਕੰਡਕਟਰ ਸਾਹਿਬ ਕੁਝ ਨਹੀਂ ਆਖਿਆ ਐਵੇਂ ਕੰਨ ਨੂੰ ਗਰਮ ਹੁੰਦੇ ਹੋ ਪਾਲੀ ਨੂੰ ਜਦੋਂ ਜੀਤ ਨੇ ਟਿਕਟ ਫੜਾਇਆ ਤੇ ਉਹ ਅੱਗੋਂ ਦਸਾਂ ਦਾ ਨੋਟ ਕੱਢ ਕੇ ਫੜਾਉਣ ਲੱਗੀ ਪਾਨ ਤਾਂ ਨਹੀਂ ਹੈ ਮੇਰੇ ਕੋਲ ਚਲੋ ਪੈਸੇ ਕੱਲ ਦੇ ਦੇਣਾ ਪਾਨ ਮਤਲਬ ਖੁੱਲੇ ਨਹੀਂ ਹਨ ਠੀਕ ਹੈ ਆਖ ਉਹ ਅਗਾਂਹ ਲੰਘ ਆਇਆ ਅੱਗੋਂ ਇੱਕ ਬੁੱਢੀ ਨੇ ਵੀ ਹੋਰ ਦਸਾਂ ਦਾ ਨੋਟ ਹੀ ਕੱਢਿਆ ਮਾਈ ਟੁੱਟੇ ਪੈਸੇ ਨਹੀਂ ਮੇਰੇ ਕੋਲ ਸਾਡੇ ਦਸ ਆਨੇ ਸਾਰੇ ਪਹਾੜੇ ਦੇ ਹੁੰਦੇ ਨੇ ਤੇ ਐਡਾ ਸਾਰਾ ਨੋਟ ਕੱਢ ਫੜਾਉਂਦੇ ਹੋ ਠੀਕ ਹੈ ਭਾੜਾ ਮਤਲਬ ਕਿਰਾਇਆ ਹੁਣ ਉਸ ਬੱਸ ਦਾ ਕਿਉਂਕਿ ਪਹਿਲੇ ਸਮਿਆਂ ਦੀ ਗੱਲ ਹੈ ਪਹਿਲੇ ਸਮੇਂ ਦੇ ਵਿੱਚ ਆਨਾ ਵਗੈਰਾ ਇਹ ਸਾਰੇ ਚੱਲਦੇ ਹੁੰਦੇ ਸਨ ਠੀਕ ਹੈ ਸੋ ਬੁੱਢੀ ਮਾਈ ਨੇ ਉਹਨੂੰ ਫੜਾਇਆ ਤੇ ਬੁੱਢੀ ਮਾਈ ਨੂੰ ਉਹ ਬੋਲ ਪਿਆ ਤੇ ਜਦੋਂ ਪਾਲੀ ਨੇ ਫੜਾਇਆ ਤੇ ਪਾਲੀ ਨੂੰ ਉਹਨੇ ਕਿਹਾ ਕਿ ਕੋਈ ਗੱਲ ਨਹੀਂ ਤੂੰ ਮੈਨੂੰ ਖੁੱਲੇ ਪੈਸੇ ਕੱਲ ਦੇ ਦੀ ਚੰਗਾ ਜਾਂ ਪੈਸੇ ਬਣਾ ਲਿਆ ਮਤਲਬ ਚੇਂਜ ਕਰਵਾ ਲਿਆ ਇਹਨਾਂ ਨੂੰ ਉੱਤਰ ਕੇ ਜੀਤ ਨੇ ਜ਼ਰਾ ਸਖਤ ਆਵਾਜ਼ ਨਾਲ ਆਖਿਆ ਵੇ ਪੁੱਤਾ ਇੰਨੇ ਨੂੰ ਬੱਸ ਨਾ ਤੁਰ ਜਾਵੇ ਮੈਂ ਤਾਂ ਜ਼ਰੂਰੀ ਜਾਣਾ ਹੈ ਤੂੰ ਬਾਕੀ ਪੈਸੇ ਮੈਨੂੰ ਪਟਿਆਲੇ ਜਾ ਕੇ ਦੇ ਦੇਵੀਂ ਬੁੱਢੀ ਨੇ ਤਰਲੇ ਨਾਲ ਆਖਿਆ ਅੱਛਾ ਮਾਈ ਬੈਠ ਜਾ ਆਖ ਉਹ ਟਿਕਟ ਕੱਟਣ ਲੱਗ ਪਿਆ ਪਾਲੀ ਆਪਣੇ ਹਸਪਤਾਲ ਮਰੀਜ਼ਾਂ ਦਵਾਈਆਂ ਨਰਸਾਂ ਡਿਊਟੀਆਂ ਬਾਰੇ ਸੋਚ ਰਹੀ ਸੀ ਇਹਨੂੰ ਕੁਸ਼ਚਨ ਵੀ ਬਣਾ ਸਕਦੇ ਹੋ ਇਹਨੂੰ ਅੰਡਰਲਾਈਨ ਕਰ ਲਓ ਕਿ ਪਾਲੀ ਬੱਸ ਵਿੱਚ ਬੈਠੀ ਕੀ ਸੋਚ ਰਹੀ ਸੀ ਸਿਰਫ ਆਪਣੇ ਮਰੀਜ਼ਾਂ ਬਾਰੇ ਸੋਚ ਰਹੀ ਸੀ ਆਪਣੀ ਦਵਾਈਆਂ ਬਾਰੇ ਡਾਕਟਰਾਂ ਬਾਰੇ ਬੱਸ ਰੱਖੜਾ ਕਲਿਆਣ ਤੇ ਰੌਲੀ ਪਿੱਛੇ ਛੱਡਦੀ ਹੋਈ ਚੰਗੀ ਕੋਲ ਪਹੁੰਚ ਗਈ ਰੱਖੜਾ ਕਲਿਆਣ ਤੇ ਰੌਲੀ ਇਹ ਕਿਆ ਹਨ ਪਿੰਡਾਂ ਦੇ ਨਾਮ ਹਨ ਠੀਕ ਹੈ ਯਾਰ ਅੱਜ ਇੱਧਰ ਦੀ ਚੱਲੀ ਨੀਲਾ ਭਵਨ ਕੰਨੀ ਦੀ ਜੀਤ ਨੇ ਡਰਾਈਵਰ ਨੂੰ ਆਖਿਆ ਨੀਲਾ ਭਵਨ ਕੰਨੀ ਮਤਲਬ ਕਿਉਂਕਿ ਉਹਨੂੰ ਨਾ ਹਮੇਸ਼ਾ ਪਾਲੀ ਦਾ ਫਿਕਰ ਰਹਿੰਦਾ ਸੀ ਠੀਕ ਹੈ ਤੇ ਜਿੱਥੇ ਪਾਲੀ ਦਾ ਹੋਸਪਿਟਲ ਸੀ ਉਹ ਕਈ ਵਾਰੀ ਡਰਾਈਵਰ ਨੂੰ ਤਰਲੇ ਮਿੰਤਾਂ ਕਰਕੇ ਉਧਰੋਂ ਦੀ ਬੱਸ ਘੁਮਾ ਲੈਂਦਾ ਸੀਗਾ ਤਾਂ ਕਿ ਉਹਨੂੰ ਜ਼ਿਆਦਾ ਤੁਰਨਾ ਨਾ ਪਵੇ ਗੁਰਦੁਆਰੇ ਵੱਲ ਜਾਣ ਵਾਲੀਆਂ ਸਵਾਰੀਆਂ ਜ਼ਰਾ ਬੁੜਬੁੜਾਈਆਂ ਪਰ ਹੁਣ ਤੱਕ ਤਾਂ ਬੱਸ ਮੁੜ ਕੇ ਸਿੱਧੀ ਸੜਕੇ ਵੀ ਪੈ ਚੁੱਕੀ ਸੀ ਫੂਲ ਸਿਨੇਮਾ ਕੋਲ ਕੰਡਕਟਰ ਨੇ ਘੰਟੀ ਕਰਕੇ ਬੱਸ ਰੋਕ ਲਈ ਤੇ ਬਾਰੀ ਖੋਲਦਿਆਂ ਖਿੜਕੀ ਪਾਲੀ ਨੂੰ ਆਖਣ ਲੱਗਾ ਤੁਸੀਂ ਇੱਥੇ ਉੱਤਰ ਜਾਓ ਹਸਪਤਾਲ ਨੇੜੇ ਰਹੂਗਾ ਪਾਲੀ ਕਾਹਲੀ ਨਾਲ ਉੱਤਰ ਗਈ ਉਹ ਉਹਦਾ ਧੰਨਵਾਦ ਕਰਨਾ ਵੀ ਭੁੱਲ ਗਈ ਵਿਚਾਰਾ ਬੜਾ ਚੰਗਾ ਕੰਡਕਟਰ ਹੈ ਉਹਨੂੰ ਇੱਕ ਵਾਰੀ ਖਿਆਲ ਆਇਆ ਅੱਜ ਸ਼ਾਮ ਨੂੰ ਵਾਪਿਸ ਜਾਣ ਲੱਗਿਆਂ ਜਦੋਂ ਉਹ ਸਟੇਸ਼ਨ ਤੇ ਪਹੁੰਚੀ ਤਾਂ ਬੱਸ ਭਰ ਚੁੱਕੀ ਸੀ ਬੜੀ ਔਖੀ ਹੋ ਕੇ ਪੌਣਾ ਘੰਟਾ ਦੂਸਰੀ ਬੱਸ ਦਾ ਇੰਤਜ਼ਾਰ ਕੀਤਾ ਕਿਤੇ ਬੱਸ ਦਾ ਇੱਕ ਕੰਡਕਟਰ ਕਮੀਜ਼ ਦੇ ਗਲਮੇ ਦੇ ਬਟਨ ਖੋਲ ਅਵਾਰਾ ਫਿਲਮਾਂ ਦਾ ਗਾਣਾ ਗੁਣਗੁਣਾਉਂਦਾ ਦੋ ਤਿੰਨ ਵਾਰੀ ਪਾਲੀ ਦੇ ਅੱਗੋਂ ਦੀ ਲੰਘਿਆ ਪਤਾ ਨਹੀਂ ਕਿਉਂ ਲੋਕੀ ਇਸ ਵੱਲ ਅੱਖਾਂ ਪਾੜ ਪਾੜ ਤੱਕਦੇ ਸਨ ਮਤਲਬ ਦੇਖਦੇ ਸਨ ਠੀਕ ਹੈ ਉਹ ਦੂਸਰੀ ਬੱਸ ਜਿਹੜਾ ਜਿਹਦੇ ਵਿੱਚ ਜੀਤ ਸੀ ਉਹ ਬੱਸ ਦੇ ਵਿੱਚ ਉਹ ਨਹੀਂ ਗਈ ਠੀਕ ਹੈ ਤੇ ਉਹਨੇ ਬੱਸ ਜਿਹੜੀ ਹੈ ਉਹਦਾ ਕਾਫੀ ਦੇਰ ਵੇਟ ਕੀਤਾ ਪਰ ਬੱਸ ਜਿਹੜੀ ਹੈ ਉਹ ਮਿਲੀ ਨਹੀਂ ਤੇ ਉਹ ਦੂਸਰੀ ਬੱਸ ਵਿੱਚ ਚੜ ਗਈ ਤੇ ਦੂਸਰੀ ਜਿਹੜਾ ਬੱਸ ਦਾ ਕੰਡਕਟਰ ਸੀ ਉਹਨੇ ਉਹ ਮਤਲਬ ਕਿ ਪਾਲੀ ਨੂੰ ਬੜੇ ਅਜੀਬ ਜਿਹੇ ਤਰੀਕੇ ਨਾਲ ਦੇਖ ਰਿਹਾ ਸੀ ਠੀਕ ਹੈ ਉਹ ਮਿਸਬਿਹੇਵ ਕਰ ਰਿਹਾ ਸੀ ਤਾਂ ਪਾਲੀ ਨੂੰ ਇਹਨਾਂ ਚੀਜ਼ਾਂ ਤੋਂ ਹੀ ਹਮੇਸ਼ਾ ਡਰ ਲੱਗਦਾ ਸੀ ਅਗਲੇ ਦਿਨ ਫਿਰ ਚਾਂਸ ਹੋਇਆ ਠੀਕ ਹੈ ਕਿ ਜਦੋਂ ਉਹ ਨਾਭੇ ਅੱਡੇ ਤੇ ਪਹੁੰਚੀ ਤਾਂ ਬੱਸ ਭਰ ਚੁੱਕੀ ਸੀ ਤੇ ਬਿਨਾਂ ਟਿਕਟਾਂ ਵਾਧੂ ਸਵਾਰੀਆਂ ਨੂੰ ਜੀਤ ਫੜ ਫੜ ਉਤਾਰ ਰਿਹਾ ਸੀ ਉਹ ਇੱਕ ਪਲ ਪਾਲੀ ਕੋਲ ਆਇਆ ਤੇ ਆਖਣ ਲੱਗਾ ਤੁਸੀਂ ਅਗਲੀ ਸੀਟ ਤੇ ਝੋਲਾ ਚੁੱਕ ਕੇ ਬੈਠ ਜਾਓ ਝੋਲਾ ਮਤਲਬ ਜਿਹੜਾ ਉਹਦੇ ਕੋਲ ਬੈਗ ਹੈ ਤੁਹਾਡੀ ਖਾਤਰ ਸੀਟ ਰੱਖੀ ਹੈ ਕਈ ਘੂਰਦੀਆਂ ਨਜ਼ਰਾਂ ਕੋਲੋਂ ਲੰਘ ਪਾਲੀ ਸੀਟ ਤੇ ਜਾ ਬੈਠੀ ਤੇ ਜੀਤ ਨੇ ਝੱਟ ਬੱਸ ਨੂੰ ਚੱਲਣ ਦੀ ਘੰਟੀ ਮਾਰੀ ਇਹ ਤਾਂ ਵਿਚਾਰਾ ਬੜਾ ਚੰਗਾ ਕੰਡਕਟਰ ਹੈ ਪਾਲੀ ਨੂੰ ਦਿਲ ਵਿੱਚ ਇੱਕ ਵਾਰੀ ਫੇਰ ਖਿਆਲ ਆਇਆ ਬਦਲੀ ਮੁੜ ਨਾਭੇ ਦੀ ਕਰਾਉਣ ਵਿੱਚ ਜਿਉਂ ਜਿਉਂ ਦੇਰ ਹੋ ਰਹੀ ਸੀ ਪਾਲੀ ਦੁਖੀ ਹੁੰਦੀ ਹੁਣ ਪਾਲੀ ਨੇ ਬਦਲੀ ਕਿੱਥੋਂ ਦੀ ਕਰਵਾਉਣੀ ਸੀ
नाभे की, ठीक है, तो वो बदली हो कितों की गई सी, पटियाले की। बसा की खड़ खड़ बस निकल जाने का डर हर वेले दिमाग से चढ़े रहते। कई बार जो कद मोटिया सवारियां बैठना पैंता वो वधिया कपड़े वट्टो वट्ट हो जाते, वट्टो वट मतलब उन्हें प्रेस किए होने तो वो कपड़े जड़े हैं वह खराब हो जाते सन, तो किसी को आँदी पसीने की बो वह सिर चकरान ला दी। फिर एक दिन जो पाली पैसे देन लगी तो नहीं बीबी रहन दी, आख जीत अगों लंघ गया। जो उन्हें एक बार फिर दोबारा वो बस से चढ़ी तो जीत ने कहा कि तुसी पैसे ना दो। नहीं बाई पैसे लै लै, पाली ने जोर लाया, की फर्क पै चलिया है, आप होर अगां जाके किसी नूं टिकट देन लग पिया। झगड़ा करना पाली नूं चंगा ना लग्या तो वह चुप करके बैठ गई। सारी राह वह हैरान हुंदी रही कि कंडक्टर ने उहदे कोलों पैसे क्यों ना लए, उन्हों यह चंगा भी ना लग्या। 300 रुपया कमाण वाली डॉक्टर कुड़ी लई 10.5 आने भला की मायने रखता है, हुण बस का किराया किन्ना सी इहनूं भी लिख लो 10.5 आने, ठीक है, आने 1 रुपया, 1 रुपए तो बहुत ही घट 50 पैसे, ठीक है, 1 रुपए नूं आपां जे तोड़ीए 50 पैसे, 50 पैसों तो भी अगे बहुत घट 10.5 आने। अगले दिन वह जान के 5 मिनट देर नाल गई। उसने सोचा अज पीपल बस से नहीं सगो पैप्सू रोडवेज से जावांगी। एनू भी अंडरलाइन कर लो, पीपल बस कि जिहड़ी जीत की बस है जिथों का वह कंडक्टर है पीपल, ठीक है, पर उन्हें सोचा कि मैं अज पैप्सू रोडवेज से जावांगी। की फजूल गल है कि सवारी तो पैसे ही ना ले जान, क्योंकि जो हम बस कंडक्टर ने उसके पैसे नहीं ले तो उन्होंने काफ़ी ज़्यादा गुस्सा लगा, ठीक है, उन्होंने लगा कि मैनू मैं इन्नी ज़्यादा कमाती हाँ तो मैं सिर्फ 10.5 आने नहीं दे सकती, इसलिए उन्हें बस ही चेंज कर ली। पर वह देख हैरान हुई कि ड्राइवर बस स्टार्ट करी खड़ा सी ते कंडक्टर नूं वाजा मार रहा सी, ओए आंदा होण क्यों पैरवी वड्डी है, पैरवी मतलब क्यों इन्नी ज़्यादा काली कीती हुई है, एडी छेती जानी मीं आंदा है, जीत ने हौली हौली आंदियां आख्या। अगे पहुँचना है कि नहीं, मड़कां नाल ही आंदा है, मड़कां नाल मतलब नखरे दे नाल, जीत हुण बड़ी नखरियां दे नाल तुरी आ रहा सी। ड्राइवर बोलिया, चलो बीबी अगली सीट ते ताकी खोलदिया, जीत ने आख्या। मेम साहिबा तो बिना बस किवें तुर पैंदी, पिछों नाभे तो पटियाले हर रोज़ जाण वाला एक क्लर्क हौली जिही बोलिया, ठीक है, जिहड़ा रोज़ डेली पैसेंजर्स हुंदे ने ना वह क्लर्क बोलिया कि इहदे तो बिना तां बस तुर ही नहीं सकदी पाली तो बिना। तो जीत ने उन्होंने की किया, उन्होंने फ्रंट सीट पर जड़ी ड्राइवर के नाल वाली इधरली साइड पर सीट होंगी ना उन्होंने उत्थे बिठा दिता। जीत ने घूर के उहदे वल वेख्या, सब चुप कर गए, बस तुर पई। पाली ने पैसे कढ़े पर उहदे बार बार आखण ते जीत ने ना कर दिती। पाली नूं डाढ़ा गुस्सा आया, बहुत ज़्यादा गुस्सा आया, इस बेईमानी विच यह मैनू भी हिस्सेदार बना रहा है, पर केड़ा पैसे लैके टिकट नहीं कटदा, पर कंपनी नाल ते धोखा ही है ना, वह सोच ही रही सी कि बस खड़ी करके एक चक्कर चढ़ पिया। हुण की होया कि जीत ने उहदे तो दोबारा पैसे नहीं ले, उन्हूं टिकट भी नहीं दिती, ठीक है, तो इन्ने नूं की होया टिकट चक्कर जिहड़ा टिकटां चैक करता है वह चढ़ पिया, ठीक है, तो उन्हूं देख के पाली जिहड़ी है उन्हूं बहुत ज़्यादा डर लगा कि हुण मेरे को टिकट तो है नहीं, यह जरूर मैनू कुछ बोलेगा। लोगों दियाँ जो वह टिकटा देख देख रहा सी तां पाली तेलियों तेली हो गई, बहुत ज़्यादा घबरा गई, किड्डी शर्म की गल है कि मेरे को टिकट ही नहीं, मैं आख देंगी कि कंडक्टर ने दिता ही नहीं, मैं मंगया सी, उन्हें सोचा पर बेचारा फसेगा, नहीं कह देंगी मैं लैना भुल गई, पर नहीं मैं कानू झूठ बोलना, वो अंदरे बहस होने लग पी, वो अंदर मतलब कि डबल माइंडड होने लग पी, कभी वह कह रही थी कि मैं झूठ बोल देवगी कि शायद मैं ही टिकट लैना भुल गई, कभी वह कह रही थी कि मैं कंडक्टर ने नहीं दिता, मतलब वो आपस में ही गल्ला कर रही थी। इन्ने नू चैकर वो कोल आ पहुंचा, जी टिकट, चैकर ने अजे आख्या ही सी कि जीत ने अपने जेब विचों टिकट कढ़ के कहा, यह बीबी मेरी भैन है, इन्हों का टिकट मेरे कोल है। टिकट देख के चक्कर एक बार गोडिया तो कसे पजामे ते कुड़िया तो फटे खाकी कपड़िया वाले कंडक्टर ते कीमती साड़ी वाली डॉक्टरनी वाल तक के अखा ही अखा विच मुस्कुराया, मतलब उन्होंने लगा कि यह जड़ा कंडक्टर है
ਜਿਹਦਾ ਹੁਲੀਆ ਵੀ ਇੰਨਾ ਵਿਗੜਿਆ ਹੋਇਆ ਹੈ, ਠੀਕ ਹੈ, ਜਿਹਨੇ ਫਟੇ ਪੁਰਾਣੇ ਕੱਪੜੇ ਪਾਏ ਹੋਏ ਹਨ, ਤੇ ਦੂਸਰੀ ਸਾਈਡ ਤੇ ਉਹਨੇ ਡਾਕਟਰਨੀ ਨੂੰ ਦੇਖਿਆ ਜਿਹਨੇ ਬਹੁਤ ਵਧੀਆ ਕੱਪੜੇ ਪਾਏ ਹੋਏ ਸਨ। ਮਤਲਬ ਇਹ ਇਹਨਾਂ ਦੋਨਾਂ ਦਾ ਭੈਣ ਭਰਾ ਦਾ ਰਿਸ਼ਤਾ ਹੈ, ਤੇ ਉਹ ਆਪਣੇ ਆਪ ਵਿੱਚ ਹੀ ਮੁਸਕਰਾਉਣ ਲੱਗ ਪਿਆ। ਜੀਤਾ ਲੋਹਾ ਲਾਖਾ ਹੋ ਗਿਆ, ਲੋਹਾ ਲਾਖਾ ਮਤਲਬ ਉਹਨੂੰ ਗੁੱਸਾ ਚੜ ਗਿਆ। ਚੈਕਰ ਛੇਤੀ ਨਾਲ ਬੱਸ ਵਿੱਚੋਂ ਉੱਤਰ ਗਿਆ। ਪਾਲੀ ਹੈਰਾਨ ਪਰੇਸ਼ਾਨ ਸੋਚ ਰਹੀ ਸੀ ਕਿ 60 ਰੁਪਈਆਂ ਵਿੱਚ ਗੁਜ਼ਾਰਾ ਕਰਨ ਵਾਲਾ ਖਬਰੇ ਕਿਸੇ ਦਿਨ ਰੋਟੀ ਖੁਣੋ ਵੀ ਐਵੇਂ ਰਹਿ ਕੇ ਮੇਰੇ ਟਿਕਟ ਦੇ ਪੈਸੇ ਪੂਰੇ ਕਰਦਾ ਹੋਵੇ। ਹਸਪਤਾਲ ਵਿੱਚ ਪਾਲੀ ਨੂੰ ਕਿੰਨੀ ਵਾਰੀ ਇਹ ਗੱਲ ਯਾਦ ਆਈ ਤੇ ਉਸਨੇ ਡਾਢੀ ਬੇਚੈਨੀ ਹੋਈ। ਸ਼ਾਮ ਨੂੰ ਜਦੋਂ ਉਹ ਅੱਡੇ ਤੇ ਪਹੁੰਚੀ ਤਾਂ ਹੌਲੀ ਹੌਲੀ ਤੁਰਦਾ ਉਦਾਸ ਜੀਤ ਉਹਦੇ ਕੋਲ ਆਇਆ। ਮੇਰੀ ਵੱਡੀ ਭੈਣ ਵੀ ਲਾਹੌਰ ਡਾਕਟਰੀ ਵਿੱਚ ਪੜ੍ਹਦੀ ਸੀ, ਠੀਕ ਹੈ। ਹੁਣ ਉਹ ਆਪਣੀ ਭੈਣ ਬਾਰੇ ਦੱਸਣ ਲੱਗ ਪਿਆ ਕਿ ਮੇਰੀ ਵੀ ਇੱਕ ਭੈਣ ਸੀ ਜਿਹੜੀ ਕਿ ਲਾਹੌਰ ਵਿੱਚ ਡਾਕਟਰੀ ਕਰਦੀ ਸੀ, ਹੱਲਿਆਂ ਵੇਲੇ ਉੱਥੇ ਹੀ ਮਾਰੀ ਗਈ। ਹੱਲਿਆਂ ਵੇਲੇ ਮਤਲਬ 1947 ਦੇ ਜਿਹੜੇ ਦੰਗੇ ਹੋਏ ਸਨ, ਠੀਕ ਹੈ, ਉਹਦੇ ਵਿੱਚ ਮਾਰੀ ਗਈ ਸੀ। ਬਾਕੀ ਘਰ ਦੇ ਵੀ ਮਰ ਗਏ। ਮੈਂ ਰਲਦਾ ਖੁਲਦਾ ਇੱਧਰ ਆ ਗਿਆ। ਪੜ੍ਹਾਈ ਵੀ ਕਿੱਥੋਂ ਹੋਣੀ ਸੀ, ਕਈ ਵਾਰ ਤਾਂ ਰੋਟੀ ਵੀ ਨਸੀਬ ਨਾ ਹੁੰਦੀ। ਫਿਰ ਕੰਡਕਟਰ ਬਣ ਗਿਆ। ਤੁਹਾਡਾ ਬੈਗ ਤੇ ਟੂਟੀਆਂ ਜਿਹੀਆਂ ਦੇਖ ਕੇ ਮੈਨੂੰ ਅਮਰਜੀਤ ਯਾਦ ਆ ਜਾਂਦੀ ਸੀ, ਠੀਕ ਹੈ। ਟੂਟੀਆਂ ਜਿਹੜੀਆਂ ਉਹਨਾਂ ਨੇ ਪਾਇਆ ਹੁੰਦਾ ਹੈ ਗੱਲ ਵਿੱਚ, ਠੀਕ ਹੈ। ਸੋ ਉਹਦੀ ਭੈਣ ਦਾ ਨਾਮ ਕੀ ਸੀ? ਅਮਰਜੀਤ। ਬੱਸ ਕੰਡਕਟਰ ਦੀ ਭੈਣ ਦਾ ਨਾਮ, ਜੋ ਕਿ ਕੀ ਕਰ ਰਹੀ ਸੀ? ਲਾਹੌਰ ਵਿੱਚ ਡਾਕਟਰੀ ਦਾ ਕੰਮ ਕਰ ਰਹੀ ਸੀ। ਤੇ ਉਹ ਕਹਿੰਦਾ ਕਿ ਉਹ ਪੜ੍ਹ ਰਹੀ ਸੀ ਪਰ ਦੰਗਿਆਂ ਵੇਲੇ ਮੈਂ ਇੱਧਰ ਆ ਗਿਆ, ਠੀਕ ਹੈ, ਤੇ ਮੇਰੀ ਉਸ ਤੋਂ ਬਾਅਦ ਵਿੱਚ ਪੜ੍ਹਾਈ ਕੰਟੀਨਿਊ ਨਹੀਂ ਹੋਈ, ਤਾਂ ਮਸੀ ਮੈਨੂੰ ਕੰਡਕਟਰ ਦੀ ਨੌਕਰੀ ਮਿਲੀ। ਤੇ ਅੱਗੋਂ ਉਹਦਾ ਗਲਾ ਭਰ ਆਇਆ। ਪਾਲੀ ਡਾਢੀ ਬੇਚੈਨ ਹੋਈ, ਉਹਨੂੰ ਸਮਝ ਨਾ ਲੱਗੇ ਕਿ ਉਹ ਕੀ ਆਖੇ। ਇੰਨੇ ਨੂੰ ਬੱਸ ਆ ਗਈ, ਉਹ ਕਾਲੀ ਨਾਲ ਉੱਧਰ ਨੂੰ ਤੁਰ ਪਿਆ ਤੇ ਪਾਲੀ ਉਹਨੂੰ ਜਾਂਦੇ ਨੂੰ ਡਾਢੀਆਂ ਮੂੰਹ ਪਿੱਛੀਆਂ ਅੱਖਾਂ ਨਾਲ ਧੱਕਦੀ ਰਹੀ, ਠੀਕ ਹੈ। ਡਾਢੀਆਂ ਮੂੰਹ ਪਿੱਛੀਆਂ ਮਤਲਬ ਪਿਆਰ ਦੇ ਨਾਲ ਉਹ ਦੇਖਦੀ ਰਹੀ ਕਿ ਉਹਨੂੰ ਫਾਈਨਲੀ ਲੱਗਾ ਕਿ ਜਿਹੜਾ ਬੱਸ ਕੰਡਕਟਰ ਹੈ ਤੇ ਉਹ ਉਹਨੂੰ ਸ਼ਾਇਦ ਕਿਤੇ ਨਾ ਕਿਤੇ ਗਲਤ ਸਮਝ ਰਹੀ ਸੀ। ਪਰ ਜਦੋਂ ਉਹਨੂੰ ਐਂਡ ਵਿੱਚ ਸੱਚਾਈ ਦਾ ਪਤਾ ਲੱਗਾ ਤੇ ਉਹਦੇ ਮਨ ਵਿੱਚ ਉਹਦੇ ਲਈ ਤਰਸ ਵੀ ਆਇਆ, ਠੀਕ ਹੈ, ਤੇ ਉਹਨੂੰ ਉੱਤੇ ਪਿਆਰ ਵੀ ਆ ਰਿਹਾ ਸੀਗਾ ਕਿ ਇਹ ਤਾਂ ਮੈਨੂੰ ਆਪਣੀ ਇੱਕ ਵੱਡੀ ਭੈਣ ਦੀ ਤਰ੍ਹਾਂ ਟ੍ਰੀਟ ਕਰ ਰਿਹਾ ਸੀ, ਠੀਕ ਹੈ। ਸੋ ਰਾਈਟ, ਸਟੋਰੀ ਸਮਝ ਲੱਗ ਗਈ, ਠੀਕ ਹੈ। ਇਹਦੇ ਕੁਐਸਚਨ ਆਨਸਰਸ ਆਪਾਂ ਫੇਰ ਕਰਾਂਗੇ, ਓਕੇ। ਸੋ ਪਹਿਲਾਂ ਤੁਸੀਂ ਸਟੋਰੀ ਨੂੰ ਦੱਸੋਗੇ ਕਿ ਤੁਹਾਨੂੰ ਇਸ ਸਟੋਰੀ ਤੋਂ ਸਿੱਖਿਆ ਕੀ ਮਿਲਦੀ ਹੈ, ਕਿਉਂਕਿ ਹਰ ਇੱਕ ਕਹਾਣੀ ਦਾ ਕੋਈ ਨਾ ਕੋਈ ਅੰਤ ਤੇ ਹੈ ਹੀ, ਇਹ ਮਨੋਵਿਗਿਆਨਿਕ ਕਹਾਣੀ ਹੈ, ਠੀਕ ਹੈ। ਸੋ ਹਰ ਇੱਕ ਸਟੋਰੀ ਤੋਂ ਸਾਨੂੰ ਕੋਈ ਨਾ ਕੋਈ ਲੈਸਨ ਜ਼ਰੂਰ ਮਿਲਦਾ ਹੈ। ਸੋ ਇਸ ਸਟੋਰੀ ਤੋਂ ਕੀ ਲੈਸਨ ਮਿਲਿਆ ਔਰ ਕੁਐਸਚਨ ਆਨਸਰਸ, 1 ਮਾਰਕ ਕੁਐਸਚਨ ਆਨਸਰਸ ਆਪਾਂ ਡਿਸਕਸ ਕਰਾਂਗੇ ਨੈਕਸਟ ਕਲਾਸ ਵਿੱਚ, ਠੀਕ ਹੈ।